स्काई न्यूज़ पंजाब तुसीं वेख रहे हो, मैं जगतार माला। दोस्तों गल शौक की करांगे तां लोग अपने शौक पूरे करन लई लखां करोड़ां रुपये खर्च कर देंदे हन, भावें उह शौक गड्डियां दा होवे, भावें हथियारां दा, तां भावें खेती नाल जुड़े संदां दा। तां तुहानूं अमृतसर दे इक ऐसे किसान दे नाल, ऐसे इक जट दे नाल मिलाउण जा रहे हां जिसने अपने शौक लई लखां करोड़ां रुपये खर्च कर दिते हन। उह चलदे हां उस किसान दे नाल गल्लबात करांगे कि अपने शौक पूरे करन लई की उन्हें रखा हुआ है। तो साढ़े नाल अमृतसर के उस शकीन किसान मौजूद ने, गलबात करांगे। सर की नाम तुहाडा? अमनबीर सिंह जी। जी अमनबीर जी, देखिया आ काफ़ी तुसी शौक जिंदगी पूरे किए हुए ने, काफ़ी तरह के जानवर पंछी रखे हुए ने, किवें जिंदगी दे विच शौक पूरा करने वास्ते इच्छा उठी? ये शौक छोटे होंदे तो ही मैनूं, पहला मैनूं घोड़ियां दा बहुत शौक ही, घोड़ी मैं बहुत छोटा हाँ जदों दा मैं घोड़ी रखदा रहा, फिर मैं चार पाँच घोड़ियां कीतियां, फिर हौली हौली मैनूं जानवरां दा शौक पै गया, कुक्कड़ लैन दे, इंपोर्टेड कुक्कड़ लैन दे छोटे, टर्की लैन दे, चंडीगढ़ तो जाके मैं टर्की लै गया, फिर हौली हौली कबूतरां दा शौक पै गया, फिर एक दोस्त मैनूं दस्सिया कि कबूतर भी रखा, मैं रखता नहीं हाँ पहला कबूतर, फिर मैं कबूतर के हुण मेरे को इस वेल 400-500 कबूतर आ, अलग अलग तरह के कबूतर ने, मतलब जिस तरह मतलब एक महीना दो महीने लंघ दिया तो फिर जिन्हें कोई नवा जानवर नहीं आता फिर सानू होर तरह होना मैं शुरू हो जाता, फिर मैं गड्डी फटदा जां बेटे नू नाल बिठा लैंदा कि आओ लभ के लईए, फिर अहीं चले जाना हुंदा कदी इधर जीरे चले गए, मोगे चले गए, उत्थों लै आउणे जाके जानवर। इस करके कि मतलब जानवरों का शौक होर ज़्यादा वधदा जांदा, बच्चों भी फिर शौक ज़्यादा हो गया, पहला साढ़े दादा जी ने भी शौक ही, फादर साहब नू शौक ही, पर मैं मेरा शौक थोड़ा उन्होंने ज़्यादा हो गया। मझां का शौक बहुत है, मझां बहुत बहुत वधिया रखियां ने मैं, मतलब बहुत वधिया चीज़ां ने सारियां, जिन्नी जिहड़ी भी चीज़ रखी है वधिया रखी है, कुत्ते ने बहुत वधिया साडे कोल 13-14 कुत्ते रखे ने, हर तरह के कुत्ते ने, उन्हां दी देखभाल बेटा करता, मैं भी देखता उन्हां नू, ते मतलब एक अपना मन जिहड़ा ना वधिया खुश रहिंदा जदों वेली च बैठी दा, जानवरां नू दाने पाई दे आ, 100 क्विंटल कणक खा जांदे आ, एक साल दी है 100 क्विंटल कणक ही रखदे आ इहनां लई। जे गल करिए तुहाडा पूरा असीं बगीचा देखिया है, ते सब तो ज़्यादा तुसीं कबूतरां दी नसल रखी हुई आ, तां कबूतर कीहड़ी कीहड़ी नसल दे रखे होए? कबूतर सराजे ने, लक्के ने, नकाशपोश ने, मुखिए ने, ते आम जिहड़े हुंदे ने दूसरे उह वी हैगे ने, काफ़ी नसलां दे कबूतर ने। ਤਾਂ ਕਿਵੇਂ ਪਛਾਣ ਆਉਂਦੀ ਤੁਹਾਨੂੰ ਕਿ ਇਹ ਦੂਜਾ ਕਬੂਤਰ ਕਿਸੇ ਨਸਲ ਦਾ, ਕਿਹੜੀ ਨਸਲ ਦਾ? ਪਤਾ ਲੱਗ ਜਾਂਦਾ ਜੀ, ਵੇਖਿਆ ਪਤਾ ਲੱਗ ਜਾਂਦਾ, ਉਹ ਤਾਂ ਆਮ ਬੰਦੇ ਨੂੰ ਵੀ ਪਤਾ ਲੱਗ ਜਾਂਦਾ ਕਿ ਵੱਖਰੇ ਵੱਖਰੇ ਨੇ, ਜਿਹੜੇ ਲੱਕੇ ਨੇ ਉਹ ਟੇਲ ਉੱਪਰ ਹੁੰਦੀ ਆ, ਜਿਹੜੇ ਸਰਾਜੇ ਨੇ ਉਹਨਾਂ ਦੇ ਪੈਰਾਂ ਦੇ ਉੱਤੇ ਜੱਤ ਹੁੰਦੀ ਆ, ਨਕਾਸ਼ਪੋਸ਼ ਆ ਜਿਹੜੇ ਉਹਨਾਂ ਦੇ ਮੂੰਹ ਦੇ ਉੱਤੇ ਵਾਲ ਹੁੰਦੇ ਆ, ਇਸ ਤਰ੍ਹਾਂ ਵੱਖਰੀਆਂ ਵੱਖਰੀਆਂ ਨਸਲਾਂ ਦਾ ਪਤਾ ਲੱਗ ਜਾਂਦਾ ਇਹਨਾਂ ਦਾ। ਤਾਂ ਇਹਦੇ ਵਿੱਚ ਕਿਤੇ ਨਾ ਕਿਤੇ ਵਿਦੇਸ਼ੀ ਕਬੂਤਰ ਵੀ ਰੱਖਿਆ ਤੁਸੀਂ? ਹੈਗੇ ਆ ਜੀ, 4 ਵਿਦੇਸ਼ੀ ਕਬੂਤਰ ਵੀ ਹੈਗੇ ਆ, ਆਸਟ੍ਰੇਲੀਆ ਦੇ ਆ। ਜੀ ਗੱਲ ਕਰੀਏ ਅਮਨਵੀਰ ਜੀ, ਤੁਸੀਂ ਬਾਰਡਰ ਏਰੀਆ 'ਚ ਬਿਲੋਂਗ ਕਰਦੇ ਹੋ, ਕਦੀ ਪਾਕਿਸਤਾਨ ਦੇ ਕਬੂਤਰ ਵੀ ਤੁਹਾਡੇ, ਜਿਵੇਂ ਤੁਸੀਂ ਦੱਸਿਆ ਕਿ 500-700 ਕਬੂਤਰ ਤੁਸੀਂ ਰੱਖਿਆ ਹੋਇਆ, ਪਾਕਿਸਤਾਨ ਦੇ ਕਬੂਤਰ ਵੀ ਤੁਹਾਡੇ ਤੱਕ ਪਹੁੰਚਦੇ ਆ ਜਾਂ ਤੁਹਾਡੇ ਕਬੂਤਰ ਵੀ ਉਸ ਸਾਈਡ 'ਤੇ ਚੱਲ ਜਾਂਦੇ? ਹਾਂਜੀ ਹਾਂਜੀ, ਹੈਗੇ ਆ, ਮੇਰੇ ਕੋਲ ਵੀ 2 ਆਏ ਆ, ਬਹੁਤ ਪਾਕਿਸਤਾਨੀ ਕਬੂਤਰ ਹੈਗੇ ਆ 2, ਮਤਲਬ ਆਉਂਦੇ ਕਾਫੀ ਕਬੂਤਰ ਆਉਂਦੇ ਆ, ਪਰ ਉਡਾਉਣ ਦਾ ਸ਼ੌਂਕ ਨਹੀਂ ਸੀ ਰੱਖਦੇ ਕਬੂਤਰਾਂ ਨੂੰ, ਉਹ ਸ਼ੌਂਕ ਨਹੀਂ ਰੱਖਿਆ, ਸਿਰਫ ਪਾਲਣ ਦਾ ਸ਼ੌਂਕ ਰੱਖਿਆ, ਉਹ ਹੈਗੇ ਨੇ, ਮੈਂ ਜੋ ਬਾਹਰੋਂ ਆਉਂਦੇ ਨੇ ਫਿਰ ਮੈਂ ਕਿਸੇ ਨਾ ਕਿਸੇ ਨੂੰ ਦੇ ਦਿੰਦਾ ਫੜ ਕੇ, ਉਹ ਕਾਫੀ ਕਬੂਤਰ ਨੇ ਜਿਹੜੇ ਖੁੱਲੇ ਰਹਿੰਦੇ ਨੇ ਉਹਨਾਂ ਦੇ ਵਿੱਚ ਬੈਠੇ ਹੁੰਦੇ ਉਹ ਵੀ ਆਣ ਕੇ, ਬਹੁਤ ਮਤਲਬ ਵਧੀਆ ਕਬੂਤਰ ਹੁੰਦੇ ਪਾਕਿਸਤਾਨ ਦੇ ਆਉਂਦੇ, ਉੱਡਣ ਵਾਲੇ ਹੁੰਦੇ, ਉਹ ਬਾਜੀਆਂ ਵਾਲੇ ਕਬੂਤਰ ਹੈ, ਉਹ ਸ਼ੌਂਕ ਨਹੀਂ ਮੈਨੂੰ ਹੈਗਾ ਬਾਜੀਆਂ ਵਾਲਾ। ਤਾਂ ਕਬੂਤਰਾਂ ਦੇ ਨਾਲ ਨਾਲ ਹੋਰ ਕਿਹੜਾ ਸਾਡੇ ਦਰਸ਼ਕਾਂ ਨੂੰ ਕੱਲੀ ਕੱਲੀ ਚੀਜ਼ ਦੱਸੋ ਕਿ ਕਿਹੜੀ ਕਿਹੜੇ ਜਾਨਵਰ ਨਾ ਰੱਖੇ ਹੋਏ ਨੇ? ਮੇਰੇ ਕੋਲ ਟਰਕੀ ਨੇ, ਜਪਾਨੀ ਮੁਰਗੇ ਨੇ, ਗਿਨੀ ਪੈਕ ਨੇ, ਖਰਗੋਸ਼ ਨੇ ਵਾਈਟ, ਹੋਰ ਮੇਰੇ ਕੋਲ ਲੜਾਕੇ ਮੁਰਗੇ ਹੈਗੇ ਨੇ, ਸੀਲ। ਅਮਨਵੀਰ ਜੀ, ਗਿਨੀ ਪੈਕ ਤੁਹਾਡੇ ਕੋਲ ਦੇਖਿਆ ਸੀ, ਤਾਂ ਇਹ ਕਿੰਨੇ ਸਮੇਂ ਤੋਂ ਤੁਸੀਂ ਰੱਖਿਆ ਸੀ? ਇਹ ਕੋਈ 4 ਸਾਲ ਤੋਂ ਗਿਨੀ ਪੈਗ ਆਏ ਨੇ ਮੇਰੇ ਕੋਲ, ਪਹਿਲਾਂ ਮੇਰੇ ਕੋਲ ਖਰਗੋਸ਼ ਵੀ ਬਹੁਤ ਜ਼ਿਆਦਾ, ਉਹ ਹੁਣ ਹੈਗੇ ਨੇ ਵਾਈਟ ਵਾਲੇ, ਪਰ ਗਿਨੀ ਪੈਗ ਮੇਰੇ ਕੋਲ ਜ਼ਿਆਦਾ ਹੋ ਗਏ ਨੇ ਹੁਣ, ਬਹੁਤ ਜ਼ਿਆਦਾ ਨੇ ਉਹਨਾਂ ਦੇ, ਮਤਲਬ ਬੱਚੇ ਬਹੁਤ ਦਿੰਦੇ ਨੇ ਉਹ, ਇੱਕ ਰੋਡਾਂ ਨਹੀਂ ਬਾਹਰ ਕੱਢਦੇ, ਇਹ ਵੀ ਬੜਾ ਉਹਨਾਂ ਦਾ ਵਾਧਾ ਆ, ਪੇਟੀ ਦੇ ਵਿੱਚ ਹੀ ਬੱਚੇ ਦੇ ਦਿੰਦੇ ਆ। ਹੋਰ ਮੁਰਗੇ ਬੜੀ ਨਸਲ ਦੇ ਨੇ, ਛੋਟੇ ਛੋਟੇ ਮੁਰਗੇ ਹੈਗੇ ਨੇ ਕਾਫੀ, ਬੱਚੇ ਉਹਨਾਂ ਦੇ ਆਂਡੇ ਪਾ ਕੇ ਬੱਚੇ ਕਢਾ ਲਈਦੇ ਆ, ਇਸ ਤਰ੍ਹਾਂ ਮਤਲਬ ਵੱਧਦੇ ਜਾਂਦੇ ਆ ਜਾਨਵਰ। ਗਿਨੀ ਪੈਗ ਦੀ ਤੁਸੀਂ ਗੱਲ ਕੀਤੀ ਹੈ, ਅਤੇ ਕਦੋਂ ਕੋਈ ਉੱਥੋਂ ਆਮਦਨ ਵੀ ਹੈਗੀ ਹੈ ਜਾਂ ਸਾਰਾ ਸ਼ੌਂਕ ਲਈ ਰੱਖਿਆ ਹੋਇਆ? ਨਹੀਂ ਨਹੀਂ, ਸਾਰਾ ਸ਼ੌਂਕ ਲਈ ਰੱਖਿਆ ਹੋਇਆ, ਆਮਦਨ ਕੋਈ ਨਹੀਂ ਵੇਚਦੇ ਨਹੀਂ ਅਸੀਂ ਕੋਈ ਵੀ, ਜੇ ਕੋਈ ਮਤਲਬ ਕੋਈ ਮੰਗੇ ਤਾਂ ਉਹਨੂੰ ਉਸ ਤਰ੍ਹਾਂ ਵੀ ਜੋੜਾ ਦੇ ਦਈਦਾ, ਜੇ ਕਿ ਉਹਨੂੰ ਸ਼ੌਂਕ ਨਾਲ ਰੱਖਣੇ, ਜਿਹੜਾ ਸਾਹਮਣ ਵਾਲਾ ਹੋਵੇ, ਇਹ ਨਹੀਂ ਕੋਈ ਜਾ ਕੇ ਉਸ ਤਰ੍ਹਾਂ ਉਹਨਾਂ ਨੂੰ ਸੁੱਟ ਭੁੱਖੇ ਹੀ ਮਾਰ ਦੇਵੇ, ਉਹਨੂੰ ਨਹੀਂ ਦੇਣੇ। ਜੇ ਕੋਈ ਕਿਹਦਾ ਪੀਸ ਤੁਸੀਂ ਵੇਚਦੇ ਹੋ? ਨਹੀਂ ਵੇਚਦੇ ਨਹੀਂ ਅਸੀਂ, ਉਸ ਤਰ੍ਹਾਂ ਦੇ ਦਈਦਾ, ਜੇ ਕੋਈ ਮੰਗੇ ਤਾਂ ਬਹੁਤ ਖਾਸ ਹੋਵੇ ਤਾਂ ਉਹਨੂੰ ਦੇ ਦਈਦਾ, ਨਹੀਂ ਤਾਂ ਵੇਚੀਦਾ ਨਹੀਂ। ਵੇਚਦੇ ਕੁਛ ਵੀ ਨਹੀਂ ਅਸੀਂ, ਕੋਈ ਜਾਨਵਰ ਨਾ ਡੋਗ ਦੇ ਬੱਚੇ ਵੇਚੀਦੇ ਆ, ਕੁਛ ਵੀ ਨਹੀਂ ਵੇਚਦੇ, ਗੱਡੀ ਪੁਰਾਣੀ ਵੀ ਨਹੀਂ ਵੇਚਦੇ, ਉਹ ਵੀ ਉਸ ਤਰ੍ਹਾਂ ਹੀ ਮਤਲਬ ਘਰੇ ਰੱਖਦੇ ਆ, ਬਹੁਤ ਬਹੁਤ ਪੁਰਾਣੀਆਂ ਗੱਡੀਆਂ ਵੀ ਹੈਗੀਆਂ ਸਾਡੇ ਕੋਲ, ਵੇਚਦੇ ਨਹੀਂ ਕੁਛ ਵੀ।
मुर्गे आम रखिए लोगों ने मुर्गे जो एक दो तरह के ही रखे होंगे तुसी कितनी प्रकार के जो मुर्गे रखे हुए मेरे को पांच प्रकार के कड़कनाथ ने देसी ने सील ने जापानी ने एक जत वाले ने एक सिल्की ने पांच तरह के ने जी गल करिए लोगों को शौक होंगे आ मुर्गिया दी खेडां वेखण दा मुर्गिया दी दौड़ां वेखण दा इहो जिहा शौक भी नाल कोई रखिया नहीं यह शौक नहीं रखिया बस मतलब पालन का ही शौक रखिया इत्थे खड़दे नहीं कितें भी कितें शो च भी नहीं खड़ने बाहर नहीं लैके जाने ना कुत्ते खड़ने ना ये खड़ने कुछ नहीं खड़ना क्योंकि जिथे भी तुम जाते जो वेखो उ सिफारशी कम चलता सारा कि कुत्ते खड़ना एवं लैके जाओ बाहर नहीं खड़ते ही घर ही रखते हैं कुत्ते अच्छा लोगों को समा नहीं है हर बंदा अपने काम कार बिजी आ तो इन्ने हज़ारों के हिसाब न जानवर पंछी रखे हुए तो किस तरह सारा मैनेज करते हो उन्होंने देखभाल किस तरीके की सवेरे जो पहले टाइम उठी जाए पहले बाहर आई उदो जानवर सारे साड़ी वेट कर रहे होंगे कि सू हम खाना पाना उदो सू बहुत खुशी होंगी आ कि कि मज़ा आता है कि आण के कि जो इन्हों दाणा पाने फिर सारे कोल आ जाते हैं मुर्गे खरगोश है जोड़े वो खड़े हो जाते हैं पैर खड़े कर लेंगे उन्होंने फिर फुलका देता खा लेंगे कबूतर भी वेट कर रहे होंगे उन्होंने खाना पा के मतलब एक घंटा इन्होंने देता टाइम सवेरे उस तो बाद फिर मुड़ के अपने स्कूल है उससे चल जाइना शाम को फिर आईदा फिर आण के इन्होंने वेखी मतलब बहुत मन खुश होंगे जो अपने जानवरों नाल प्यार इन्हों के नाल साडा जी गल करिए भी बड़ा औखा होंगे परिवार के समा कढ़ना तो किस तरीके मैं पहला भी जिमें दसिया कि समा बड़ा औखा होंगे कढ़ना दो टाइम तो मैं दसिया सवेरे शाम तुम उन्होंने देखभाल करते हो तो खर्चा भी काफ़ी जो आमदन कोई नहीं हैगी खर्चा भी काफ़ी लगता होगा खर्चा जी जानवर यहोजी चीज़ है ये मतलब इन्हों अपनी जो भी इन्हों का खर्चा परमात्मा वैसे ही देई जाता है ये नहीं है कि इन्हों का खर्चा अं करके कोई मतलब सानू दुख लगता कि खर्चा करते हैं सानू कोई यह चीज़ नहीं हैगी इन्हों अं बाजरा भी पाने मक्की भी पाने कणक भी पाने जो ट्रीटमेंट भी करते हैं कई बार इंजैक्शन भी लाने पैंते हैं कबूतरों पूरी ट्रीटमेंट करके रखी दी दवाइया महंगी होंगे पर परमात्मा सब कुछ जी इन्हों के पैरों पिछे दे जाता जिमें जानवर पंछी इंसाना वागू कितना कितने ढिले होंगे रहेंगे कि डॉक्टर स्पैशल रखे हुए हैं कि आप ही ट्रीटमेंट करते डॉक्टर भी हैगा आ बाकी आपको पता लग जाता है दवाइया रखिया ने हूँ तो मतलब आप ही दे ली दी दवाइयों क्योंकि इन्होंने दवाई ड्रॉप्स ना देनी होंगी कबूतरों तो मझा वास्ते डॉक्टर है जो कोई प्रॉब्लम आए तो आ जाता डॉग वास्ते भी डॉक्टर है अच्कल जे जिमें गल की कि तुम बड़ी बड़ी पुरानी गड्डिया भी रखी हुई ने तो लोग तो अचक नौजवानों की गल करिए जिमें तो बच्चे भी जो नौजवान ने भी चाहते कि नवी तो नवी गड्डी हर रोज़ लैके आईए तो नवी गड्डिया घूमिए किमें पुरानी गड्डिया का शौक भी किमें बस लगा आ गड्डिया नहीं दिल नहीं करता बेचने एक मेरे को कार एसेंट कार है 4 लाख किलोमीटर चली है सारी ओरिजिनल गड्डी है हम दिल नहीं करता किसी को देने लिए एक क्वालस है ग्रीन कलर की अपना ओरिजिनल कलर की गड्डी और नहीं दिल नहीं करता देने किसी को बेची गए इन्हों तो मन लगिया हुई चीज़ा ने कि नहीं बेचनिया तुम दसिया कि तुम स्कूल का काम भी करते हो तो वो एक सब तो व्डा जो काम होंगे एग्रीकल्चर का पशुओं पालन का कि तुम भी खेता करते हो हाँ जी हाँ जी वो भी शौक है वो मैंने बहुत छोटे होंदे शौक ही मतलब वाही का बहुत शौक ही मैनू मैं बहुत वधिया वाही करदा रहा आप ही ट्रैक्टर चलाउणा तो मतलब मेहनत की मेहनत का फल मिलिया हुण ट्रैक्टर आ सारे संद रखे ने मैं मेरे को बहुत संद ने सारे रखे ने तकरीबन तो वधिया तरीके ने मेंटेनेंस करके रखी दे रंग रुंग करके अंदर ला के रखी दे 3 ट्रैक्टर ने एक छोटा जिहा ट्रैक्टर है 2 वड्डे ने तो वाही का भी पूरा शौक है मैनू मझां का भी बहुत शौक है गल करिए अजकल नौजवानों की गल करिए नौजवान भी कितना कितने खेती तो परे जा रहे हैं हर किसान ही जिहड़ा बाहरले देशों जा रहा है कि मैं इतों की खेती छड़ देवां पर तुहाडा रुझान किवें खेती दे नाल बनया होया क्योंकि अजकल खेती इन्नी कु महंगी हो गई है जिवें किसान भी दी गल करिए पिछले लंबे समय तो खेती कानूनों के खिलाफ जो केंद्र ने पास किए ने संघर्ष कर रहे किवें वेखदे हो तुसीं अपने वेखो जी खेती तो सारा कुछ बनया खेती करते हैं तो इतों तकर पहुंचे तो खेती अं किस तरह छड़ सकते हैं खेती नहीं छड़ सकते बच्चे एक 2 बेटे हैं मेरे एक बेटा मेरा बाहर है दूसरा बेटे मैं उन्होंने बाहर नहीं भेजना उन्हें खेती का ही कम करना खेती नहीं छड़ सकते खेती तो साढ़े नाल ही जाऊगी जिन्ना चर है खेती नहीं छड़ सकते क्योंकि जो कुछ भी अज दिता परमात्मा ने खेती तो दिता जे गल करिए कि अजकल नवी टेक्नोलॉजी आ गई है तो नवे तरीके दे नाल जिहड़ी खेती की जा रही है तो हाडे वल्लों पता लग्या कि तुसीं पुराने संद भी जिहड़े अजे तक सांभे होए हो कि उहनां नूं वाकई सांभे है कि जां उहनां नूं कितें खेतां दे विच वरतदे वी नहीं वरतदे वी आ खेतां दे विच सारे चलदे ने नवे भी हैगे ने सारे एपीसीटर वगैरह सब कुछ हैगा पुराने भी हैगे ने वरतते भी उन्होंने अं संदा सारे वरतते हैं हम जी सब तो वड्डी गल सामने आती है कि हमेशा ही किसान जड़ा कणक झोने पर ही डिपेंड करता है 7-6 महीने बाद कणक झोना वढ़ लिया बीज लिया अजकल कुछ किसान जड़े बागवानी वाल ज़्यादा जा रहे हैं तो किवें ख्याल आ बागवानी तो वेखो जी बहुत वधिया चीज़ है पर बागवानी किसान ला लूगा वो फिर 4 साल उन्होंने फसल नहीं मिलनी वह फिर खर्चा नहीं चलना कोई भी इस करके कणक झोने देने सारे गन्ना मैं गन्ना लाता रहा काफ़ी गन्ना लाँदा फिर मिलों वाले भी खराब करते फिर छड़ दिता कणक झोना इस करके सारे किसान लाने कि उन्होंने 6 महीने बाद पैसे मिल जाते हैं तो हम बागवानी तो ही लाऊगा ना जो ज़्यादा जमीन होगी
कोई 10 किले बाग ला लूगा, बाकी 30 किलों की आमदन उन्होंने आऊगी। जो 10 किले पैली 10 बाग ला लिया तो 4 साल आमदन होगी, वह तो कम ही नहीं कोई चलना। इस करके लोग सारे बाग नहीं लाते। अज गल करिए अमनवीर जी, जिम्मे दसा कि 2 टाइम इन्ह पंछियों जानवरों को खाना पाँदे हो, तो साल का किन्ना खर्चा जो आएगा, तो किस तरीके के नाल जो राशन हर रोज़ इकट्ठा करते? वेखो जी, इन्हों कणक पाई दी आ, कणक के 6-7 ड्रम भर के रख लेते जो सीजन आता। फिर मक्की होंगी, मक्की लाई दी आ, सियाल च बाजरा पाने, मतलब इस तरह मतलब सरों पाई दी, तोरिया पाई दी, सारिया चीज़ें ड्रम भर लेते हैं। तो 2-3 लाख रुपया खर्चा आ जाता साल का इन्हों का। तो परमात्मा ने वेखो जी मतलब सेवा बख्शी आ, वह अं करी दी इन्हों की, वो उन्हों की सेवा अं करते हैं। परमात्मा सानू उन्होंने मतलब पैर पिछे बहुत कुछ देता। शहरों के वेखो तुम लोग मुल लिया आ, सवेरे जाते पा के आते, मतलब कबूतर वेट कर निकाउना वे, इन्हों आप राशन पाने पूरे रजा के रखी दे, नहीं कि थोड़ा जहा पाता तो मुड़ के बैठे, खुला राशन पाईदा, अपने आप छड़ के अपने चल जाते पिंजर के। मतलब एक होर चीज़ तुम दसदा, अं कभी भी अपना कोई जानवर कभी मीट वास्ते नहीं कट्टिया। मुर्गे ने मेरे को, कड़कनाथ ने, मतलब बिल्कुल कभी अज तक एक जानवर नहीं कर घर कभी कट्टिया। जे मतलब कोई गैसट आता अं बहरों ले आने, पर अपने मुर्गे को कभी नहीं कहे कई ਸਾਡੇ ਕੋਲ ਮੁਰਗੇ ਹੈਗੇ ਦੇਸੀ ਅਖੀ ਦਾ ਨਹੀਂ। ਅਸੀਂ ਤਾਂ ਇਹਨਾਂ ਨੂੰ ਆਪਣਾ ਬਹੁਤ ਪਿਆਰ ਨਾਲ ਛੋਟੇ ਛੋਟੇ ਪਾਲ ਕੇ ਵੱਡੇ ਕੀਤੇ ਆ, ਪਰ ਅਸੀਂ ਇਹ ਕੰਮ ਨਹੀਂ ਕਰ ਸਕਦੇ, ਇਹਨਾਂ ਨੂੰ ਕੱਟ ਨਹੀਂ ਸਕਦੇ। ਅਨੂਜੀ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਹਰ ਤਰ੍ਹਾਂ ਦੇ ਜਿਹੜੇ ਪੰਛੀ ਰੱਖੇ ਹੋਏ ਨੇ, ਅਤੇ ਸਿਆਲ ਦੇ ਵਿੱਚ ਜਾਂ ਗਰਮੀਆਂ ਦੇ ਵਿੱਚ ਹਰ ਤਰ੍ਹਾਂ ਦਾ ਇਹਨਾਂ ਵਾਸਤੇ ਰੱਖਿਆ ਹੁੰਦਾ ਰਾਸ਼ਨ, ਕਿਤੇ ਨਾ ਕਿਤੇ ਮੌਸਮ ਠੰਡ ਦੇ ਵਿੱਚ ਇਹਨਾਂ ਦਾ ਨੁਕਸਾਨ ਵੀ ਹੁੰਦਾ ਹੈ ਕਿ ਜਾਂ ਠੀਕ ਰਹਿੰਦੇ ਨੇ? ਨਹੀਂ ਜੀ, ਸਿਆਲ ਦੇ ਵਿੱਚ ਠੰਡ ਹੁੰਦੀ ਆ, ਫਿਰ ਉਸ ਟਾਈਮ ਤਰਪਾਲਾਂ ਤਰੁਪਲਾਂ ਲਾ ਕੇ ਇਹਨਾਂ ਦਾ ਨਿੱਘਾ ਕਰਦੇ ਆ, ਹੀਟਰ ਲਾ ਦਈਦਾ। ਹੁਣ ਗਰਮੀਆਂ ਦੇ ਵਿੱਚ ਇਹਨਾਂ ਲਈ ਫੁਹਾਰੇ ਵੀ ਲਾਏ ਆ, ਫੋਗ ਚੱਲਦੀ ਆ, ਜਦੋਂ ਪੱਖੇ ਲਾ ਦਈਦੇ ਇਹਨਾਂ ਨੂੰ, ਫਿਰ ਉਹਨਾਂ ਦੇ ਥੱਲੇ ਬੈਠੇ ਰਹਿੰਦੇ ਆ। ਨਹੀਂ ਤਾਂ ਗਰਮੀ ਦੇ ਵਿੱਚ ਵੀ ਨੁਕਸਾਨ ਹੁੰਦਾ, ਸਿਆਲ 'ਚ ਵੀ ਹੁੰਦਾ ਇਹਨਾਂ ਦਾ ਜ਼ਿਆਦਾ। ਦੋਵੇਂ ਟਾਈਮ ਹੀ ਧਿਆਨ ਰੱਖਣਾ ਪੈਂਦਾ, ਉਸ ਹਿਸਾਬ ਨਾਲ ਮੌਸਮ ਦੇ ਹਿਸਾਬ ਨਾਲ ਇਹਨਾਂ ਦਾ ਅਰੇਂਜ ਕਰਨਾ ਪੈਂਦਾ। ਜਿਵੇਂ ਤੁਸੀਂ ਦੱਸਿਆ ਕਿ ਹਰ ਸਾਲ ਬੱਚੇ ਦਿੰਦੇ ਨੇ ਜਾਂ ਅੰਡੇ ਹੁੰਦੇ ਨੇ, ਤਾਂ ਜਨਰੇਸ਼ਨ ਜਿਹੜੀ ਇਹਨਾਂ ਦੀ ਵੱਧਦੀ ਜਾ ਰਹੀ ਹੈ, ਤਾਂ ਉਹ ਜਗ੍ਹਾ ਹੋਰ ਮੈਨੇਜ ਕਰਦੇ ਜਾਂ ਉਸੇ ਜਗ੍ਹਾ ਦੇ ਵਿੱਚ? ਨਹੀਂ ਨਹੀਂ ਨਹੀਂ, ਮੈਨੇਜ ਕਰਦੇ ਹਾਂ, ਜਗ੍ਹਾ ਕਾਫੀ ਖੁੱਲ੍ਹੀ ਬਣਾਤੀ ਹੈ, ਪਹਿਲਾਂ ਥੋੜ੍ਹੇ ਹੀ ਹੁਣ ਜ਼ਿਆਦਾ ਹੋ ਗਿਆ, ਹੋਰ ਜਗ੍ਹਾ ਬਣਾਈ ਦੀ ਓਪਨ ਵਾਸਤੇ ਵੀ ਹੈਗੀ ਆ। ਹੁਣ ਜਿਸ ਤਰ੍ਹਾਂ ਮਤਲਬ ਓਪਨ 'ਚ ਛੱਡ ਦਈਦਾ, ਉੱਧਰ ਦਰਖਤ ਲਾਇਆ, ਘਾਹ ਲਾਇਆ ਇਹਨਾਂ ਦੇ ਖਾਣ ਵਾਸਤੇ, ਘਾਹ ਬਹੁਤ ਖਾਂਦੇ ਨੇ ਜਾਨਵਰ ਸਾਰੇ, ਉਹਦੇ ਵਿੱਚ ਛੱਡ ਦਈਦੇ, ਰਾਤ ਸ਼ਾਮ ਨੂੰ ਇਹਨਾਂ ਦਾ ਇੱਕ ਹਾਲ ਹੈ ਬਹੁਤ ਵੱਡਾ, ਉਹਦੇ ਵਿੱਚ ਕਰ ਦਈਦਾ, ਉਹ ਆਪੋ ਆਪਣੇ ਜਾਗ 'ਤੇ ਬੈਠ ਜਾਂਦੇ ਨੇ। ਸੋ ਜਿਵੇਂ ਸਾਨੂੰ ਕਿਸਾਨ ਅਮਨਵੀਰ ਨੇ ਦੱਸਿਆ ਕਿ ਇਹਨਾਂ ਜਾਨਵਰਾਂ ਪੰਛੀਆਂ ਦੀ ਦੇਖਭਾਲ ਉਹਨਾਂ ਦੇ ਪੁੱਤਰ ਕਰਦੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਜੀ ਤੁਹਾਡਾ? ਮਨਰੋਜ ਸਿੰਘ ਨਾਮ ਜੀ। ਅਮਨਜੋਤ ਸਿੰਘ ਜੀ, ਸਵਾਗਤ ਹੈ ਤੁਹਾਡਾ ਸਕਾਈ ਨਿਊਜ਼ ਪੰਜਾਬ। ਧੰਨਵਾਦ ਸਰ, ਤੁਹਾਡਾ ਵੀ ਬਹੁਤ ਬਹੁਤ ਇੱਥੇ ਆਉਣ ਲਈ। ਜਿਵੇਂ ਤੁਹਾਡੇ ਫਾਦਰ ਸਾਹਿਬ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਤੁਸੀਂ ਇਹਨਾਂ ਜਾਨਵਰਾਂ ਦੀ ਪੰਛੀਆਂ ਦੀ ਦੇਖਭਾਲ ਕਰ ਰਹੇ ਹੋ, ਅਤੇ ਕਿਵੇਂ ਤੁਹਾਡੇ ਮਨ ਦੇ ਵਿੱਚ ਖਿਆਲ ਹੋਇਆ, ਕਿਉਂਕਿ ਅੱਜ ਕੱਲ੍ਹ ਤਾਂ ਨੌਜਵਾਨ ਜਿਹੜੇ ਇਹਨਾਂ ਚੀਜ਼ਾਂ ਵੱਲ ਬਹੁਤ ਘੱਟ ਖਿਆਲ ਦਿੰਦੇ ਨੇ? ਸਰ, ਸ਼ੁਰੂ ਤੋਂ ਹੀ ਸਾਡੇ ਸ਼ੌਂਕ ਹੈ ਇੱਦਾਂ ਦੀ, ਪਾਪਾ ਨਾਲ ਸੀ, ਦਾਦਾ ਜੀ ਹੋਣਾ ਸੀ, ਜਦੋਂ ਤੋਂ ਮੈਂ ਨਿੱਕਾ ਹੁੰਦਾ ਇਹਨਾਂ ਨੂੰ ਵੇਖਦੇ ਆਇਆ, ਅਤੇ ਫਿਰ ਹੌਲੀ ਹੌਲੀ ਮੈਨੂੰ ਵੀ ਸ਼ੌਂਕ ਆ ਗਿਆ ਮਨ 'ਚ, ਅਤੇ ਫਿਰ ਇਹਨਾਂ ਨੂੰ ਜਦੋਂ ਦੇ ਮੈਨੂੰ ਮਤਲਬ ਸੰਭਾਲਣ ਲੱਗ ਪਿਆ, ਅੱਜ ਤੋਂ 6-7 ਸਾਲ ਪਹਿਲਾਂ ਦੀ ਗੱਲ, ਉਦੋਂ ਦੀ ਫਿਰ ਇਹਨਾਂ ਦੀ ਮੈਂ ਦੇਖਭਾਲ ਕਰਦਾ, ਨਾਲ ਨਾਲ ਸਟੱਡੀ ਕਰਦਾ, ਅਤੇ ਨਾਲ ਨਾਲ ਇਹਨਾਂ ਦੀ ਦੇਖਭਾਲ ਕਰੀਦੀ। ਜਿਵੇਂ ਸਟੱਡੀ ਵੀ ਤੁਸੀਂ ਦੱਸਿਆ ਕਰਦੇ ਹੋ, ਅਤੇ ਕਿਸ ਸਮਾਂ ਜਿਹੜਾ ਸਮਾਂ ਕਿੱਦਾਂ ਦਿੰਦੇ ਹੋ ਤੁਸੀਂ ਇਹਨਾਂ ਜਾਨਵਰਾਂ ਨੂੰ? ਸਰ, ਸਵੇਰੇ ਇਹਨਾਂ ਦਾ ਪਹਿਲਾਂ ਸਾਰਾ ਕੁਛ, ਜਦੋਂ ਮੈਂ ਯੂਨੀਵਰਸਿਟੀ ਜਾਣਾ, ਤਾਂ ਇਹਨਾਂ ਨੂੰ ਮੈਂ ਸਾਰਾ ਪਹਿਲਾਂ ਇਹਨਾਂ ਦਾ ਸਭ ਪਵਾ ਕੇ ਜਾਣਾ, ਇਹਨਾਂ ਨੂੰ ਰੋਟੀ ਦੇ ਨਾਲ ਇਹਨਾਂ ਦਾ ਪਾਣੀ, ਫਿਰ ਆ ਕੇ ਮੈਂ ਸ਼ਾਮ ਨੂੰ ਵੀ ਇਹਨਾਂ ਨੂੰ ਫਿਰ ਆ ਕੇ ਪਾਉਣਾ, ਫਿਰ ਰਾਤ ਨੂੰ ਇਹਨਾਂ ਨੂੰ ਖੁੱਲ੍ਹੇ ਛੱਡ ਦੇਣਾ ਹਵੇਲੀ 'ਚ, ਫਿਰ ਇੱਥੇ ਫਿਰ ਘੁੰਮ ਫਿਰ ਲੈਂਦੇ ਨੇ। ਜੇ ਗੱਲ ਕਰੀਏ ਟੋਟਲ ਜਾਨਵਰ, ਤਾਂ ਪੰਛੀ ਟੋਟਲ ਕਿੰਨੇ ਕੁ ਰੱਖੇ ਹੋਏ ਨੇ? ਸਰ, ਇੱਦਾਂ ਗਿਣਤੀ ਤਾਂ ਕੋਈ ਨਹੀਂ, ਪੰਛੀ ਵੀ ਕਾਫੀ ਨੇ। ਜੇ ਡੋਗਸ ਦੀ ਗੱਲ ਕਰੀਏ, ਡੋਗਸ ਸਾਡੇ ਕੋਲ ਕੋਈ 13-14 ਹੈਗੇ ਨੇ। ਹਾਂਜੀ, ਜੇ ਗੱਲ ਕਰੀਏ, ਬੜਾ ਔਖਾ ਹੁੰਦਾ ਇੰਨੀਆਂ ਚੀਜ਼ਾਂ ਨੂੰ ਮੈਨੇਜ ਕਰਿਆ, ਤੁਸੀਂ ਦੱਸਿਆ ਕਿ ਸਟੱਡੀ ਵੀ ਨਾਲ ਕਰਦੇ ਹੋ, ਤਾਂ ਸਟੱਡੀ ਦੇ ਨਾਲ ਨਾਲ ਇਹਨਾਂ ਚੀਜ਼ਾਂ ਦੀ ਦੇਖਭਾਲ ਕਰਨਾ ਕਿਤੇ ਨਾ ਕਿਤੇ ਔਖਾ ਨਹੀਂ ਲੱਗਦਾ? ਨਹੀਂ ਸਰ, ਸ਼ੁਰੂ ਤੋਂ ਹੀ ਉਹ ਜਿਹੇ ਵਾਤਾਵਰਨ 'ਚ ਪਲੇ ਹਾਂ, ਸ਼ੁਰੂ ਤੋਂ ਕਰਦੇ ਹਾਂ, ਅਤੇ ਹੁਣ ਆਦਤ ਹੀ ਹੋ ਗਈ ਆ, ਅਤੇ ਇੱਕ ਤਾਂ ਇਹਨਾਂ ਤੋਂ ਬਿਨਾਂ ਜੇ ਨਾ ਹੋਣ ਤਾਂ ਸਾਡਾ ਮਨ ਵੀ ਨਹੀਂ ਲੱਗੂਗਾ, ਅਤੇ ਫਿਰ ਕਰਨੀ ਪੈਂਦੀ। ਹਾਂਜੀ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ 14-15 ਤਰ੍ਹਾਂ ਦੇ ਡੋਗਸ ਰੱਖੇ ਹੋਏ ਨੇ, ਤਾਂ ਡੋਗਸ ਨੂੰ ਜਿਹੜਾ ਪਾਲਣ ਵਾਸਤੇ ਕੀ ਜਿਹੜਾ ਖਾਸ ਕਰਨਾ ਪੈਂਦਾ? ਇਹਨਾਂ ਨੂੰ ਸਰ, ਜਿਵੇਂ ਇੱਕ ਤਾਂ ਇਹਨਾਂ ਦੀ ਜਿਹੜੇ ਜੱਤ ਵਾਲੇ ਕੁੱਤੇ ਨੇ, ਉਹਨਾਂ ਲਈ ਤਾਂ ਕੰਘੀ ਕਰਾਈ ਦੀ ਅਸੀਂ, ਅਤੇ ਰੋਜ਼ ਹੀ, ਅਤੇ ਇੱਕ ਜਿਹੜੇ ਦੂਸਰੇ ਇਹਨਾਂ ਨਾਲ ਰੋਟੀ ਦੇ ਨਾਲ ਫੀਡ ਦੁੱਧ ਪਾਉਣਾ, ਅਤੇ ਸਰਦੀਆਂ 'ਚ ਇਹਨਾਂ ਨੂੰ ਰਾਈਸ ਦੇ ਨਾਲ ਚਿਕਨ ਕਰੀਦਾ। ਹਾਂਜੀ, ਤਾਂ ਹਰ ਰੋਜ਼ ਜਿਹੜਾ ਸਵੇਰੇ ਇਹਨਾਂ ਦਾ ਖਾਣਾ ਤਿਆਰ ਕਰਕੇ ਜਾਂਦੇ ਹੋ ਜਾਂ ਕਿਸ ਤਰ੍ਹਾਂ ਹੁੰਦਾ? ਨਹੀਂ, ਉਹ ਖਾਣਾ ਸਾਡੇ ਕਰ ਦਿੰਦੇ ਨੇ ਤਿਆਰ। ਹਾਂਜੀ, ਉਹ ਇਹਨਾਂ ਫਿਰ ਆਗ ਪਵਾ ਕੇ ਮੈਂ ਇਹਨਾਂ ਨੂੰ ਪਾ ਕੇ, ਅਤੇ ਫਿਰ ਮੈਂ ਚੱਲ ਜਾਣਾ ਨਾਲ ਇਹਨਾਂ ਨੂੰ ਪਾਣੀ ਨਾਲ, ਬੰਦੇ ਹੈਲਪ ਕਰ ਦਿੰਦੇ ਆ, ਫਿਰ ਇਹਨਾਂ ਨੂੰ ਚੱਲ ਜਾਣਾ ਅੰਦਰ ਛੱਡ ਕੇ। ਹਾਂਜੀ, ਜਿਵੇਂ ਜਾਨਵਰ ਆ ਢਿੱਲੇ ਮੱਠੇ ਵੀ ਹੁੰਦੇ ਰਹਿੰਦੇ ਆ, ਤਾਂ ਡਾਕਟਰ ਦਾ ਕਿਸ ਤਰੀਕੇ ਨਾਲ ਕਰ? ਡਾਕਟਰ ਸਾਡੇ ਇੱਥੋਂ ਲੱਗ ਗਏ ਲੁੱਕ ਲਿਆ, ਉਹ ਫਿਰ ਕਰ ਕੇ ਆ ਜਾਂਦੇ ਨੇ, ਅਤੇ ਉਹ ਫਿਰ ਟ੍ਰੀਟਮੈਂਟ ਇੱਥੇ ਹੀ ਹੋ ਜਾਂਦਾ ਇਹਨਾਂ ਦਾ। ਹਾਂਜੀ, ਤਾਂ ਨਾਲ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਤੁਸੀਂ ਜਿਵੇਂ 14 ਤਰ੍ਹਾਂ ਦੇ ਰੱਖੇ ਹੋਏ ਨੇ ਡੋਗਸ, ਅਤੇ ਕਿਹੜੀ ਕਿਹੜੀ ਨਸਲ ਦੇ ਰੱਖੇ ਹੋਏ ਨੇ, ਅਤੇ ਕੀ ਕੀ ਕੁਆਲਿਟੀ ਦੇ? ਆ ਜੋ ਸਰ, ਇਹ ਹੈਗਾ ਜੀ ਰੋਟਵਿਲਰ, ਇਹ ਮਤਲਬ ਇਹਨਾਂ ਜ਼ੋਰ 'ਚ ਕਾਫੀ ਹੁੰਦੇ ਡੋਗ, ਮਤਲਬ ਜ਼ੋਰ ਕਾਫੀ ਹੁੰਦਾ ਇਹਨਾਂ ਅੰਦਰ, ਮਤਲਬ ਇਹ ਪਿੱਛੇ ਵੀਡੀਓ ਵੀ ਆਈ ਸੀ, ਇਹਨਾਂ ਨੇ 2 ਕੁੱਤੇ ਨੂੰ ਜਹਾਜ਼ ਖਿੱਚਿਆ ਸੀ, ਇਹ ਮਤਲਬ ਜ਼ੋਰ 'ਚ ਕਾਫੀ ਤਗੜੇ ਹੁੰਦੇ ਆ ਡੋਗੀ। ਕਿੰਨੇ ਸਮੇਂ ਤੋਂ ਤੁਹਾਡੇ ਕੋਲ ਇਹ ਡੋਗਸ ਆ? ਇਹ ਸ਼ੁਰੂ ਤੋਂ ਹੀ ਆ, ਇਹ ਅਸੀਂ ਬੱਚੇ ਲਿਆਂਦਾ ਸੀ, ਅਤੇ ਹੁਣ ਮਤਲਬ ਹੋ ਗਿਆ ਉਹਨਾਂ 3 ਸਾਲ ਦਾ। ਹਾਂਜੀ, ਤਾਂ ਜੇ ਇਸ ਡੋਗ ਦੀ ਗੱਲ ਕਰੀਏ, ਤਾਂ ਕਿੰਨੀ ਕੁ ਲਾਈਫ ਇਹਦੀ ਹੁੰਦੀ ਹੈ? ਲਾਈਫ ਕੋਈ ਨੋਰਮਲ 10-12 ਸਾਲ। ਹਾਂਜੀ,
ਤੇ ਇਹ ਫੀਮੇਲ ਆ ਹਾਂਜੀ ਤਾਂ ਇਹਨੂੰ ਸਾਂਭਣ ਵਾਸਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਤੁਹਾਨੂੰ ਮਿਹਨਤ ਸਰ ਕੋਈ ਨਹੀਂ ਹੁਣ ਤੇ ਬਸ ਆਪ ਹੀ ਦਿਲ ਲੱਗ ਰਹਿੰਦਾ ਨਾਲ ਇਹਨਾਂ ਦੇ ਹਾਂਜੀ ਤਾਂ ਇਹਦੀ ਮਾਰਕੀਟ ਦੇ ਵਿੱਚ ਕਿੰਨੀ ਕੁ ਕੀਮਤ ਹੋਊਗੀ ਮਾਰਕੀਟ ਜੇ ਤਾਂ ਬੱਚੇ ਵੇਖੇ ਜਾਵੇ ਕੋਈ 25,000 25,000 ਦਾ ਦੇ ਰੇਂਜ ਵਿੱਚ ਹਾਂਜੀ ਤਾਂ ਦੂਸਰੀ ਨਸਲ ਜਿਹੜੀ ਉਹ ਕਿਹੜੀ ਨਸਲ ਇਹ ਡੋਗੋ ਅਰਜਨਟੀਨੋ ਆ ਇਹ ਵੀ ਮਤਲਬ ਫਾਈਟਿੰਗ ਵਾਸਤੇ ਹੁੰਦੇ ਆ ਇਹਨਾਂ ਨੇ ਇੱਕ ਤੁਸੀਂ ਵੇਖੀ ਹੋਗੀ ਵੀਡੀਓ ਇਹਨਾਂ ਨੇ ਬਾਹਰ ਬੱਚੇ ਨੂੰ ਬਚਾਇਆ ਸੀ ਇੱਕ ਨੂੰ ਤੇ ਕਾਫੀ 5-6 ਡੌਗ ਸੀ ਉਹਨਾਂ ਨੇ ਮਤਲਬ ਜੇ ਕੋਈ ਟਾਈਪ ਸ਼ੇਅਰ ਸੀ ਤਾਂ ਉਹਨੂੰ ਇਹਨਾਂ ਮਾਰਿਆ ਸੀ ਹਾਂਜੀ ਤਾਂ ਗੱਲ ਕਰੀਏ ਵੀ ਵੇਖਣ ਨੂੰ ਕਾਫੀ ਖਤਰਨਾਕ ਲੱਗ ਰਹੇ ਆ ਤੁਹਾਨੂੰ ਖੁਦ ਨੂੰ ਡਰ ਨਹੀਂ ਲੱਗਦਾ ਪਰਿਵਾਰ ਦੇ ਵਿੱਚ ਬੱਚੇ ਵੀ ਹੋਣਗੇ ਨਹੀਂ ਸਰ ਇਹਨਾਂ ਨੂੰ ਸ਼ੁਰੂ ਤੋਂ ਹੀ ਬੱਚੇ ਲੈਂਦੇ ਸੀ ਉਦੋਂ ਤੇ ਇਹਨਾਂ ਨੂੰ ਮਤਲਬ ਦੇਖਭਾਲ ਕੀਤੀ ਆ ਤੇ ਹੁਣ ਦੇ ਮਤਲਬ ਫੈਮਿਲੀ ਵਾਂਗੂ ਹੀ ਆਏ ਕੁਛ ਨਹੀਂ ਕਹਿੰਦੇ ਹਾਂਜੀ ਕੋਈ ਬਾਹਰ ਹੁੰਦਾ ਉਹਨਾਂ ਨੂੰ ਪੈਂਦੇ ਨੇ ਤਾਂ ਕਾਫੀ ਖਰਚਾ ਵੀ ਲੱਗਦਾ ਇਹਨਾਂ ਨੂੰ ਪਾਲਣ ਵਾਸਤੇ ਤੇ ਕਿਵੇਂ ਸਾਰਾ ਮੈਨੇਜ ਕਰ ਰਹੇ ਹੋ ਖਰਚਾ ਸਰ ਹੁਣ ਇਦਾਂ ਹੀ ਬਸ ਹੋਈ ਜਾਂਦਾ ਮੈਨੇਜ ਬਜੀ ਸ਼ੁਰੂ ਤੋਂ ਕਰਾਈ ਹੁੰਦੇ ਤੇ ਅੱਗੇ ਵੀ ਕਰੀ ਜਾਵਾਂਗੇ ਮੈਨੇਜ ਹਾਂਜੀ ਤੇ ਆ ਜਿਹੜੇ ਰੱਖੇ ਹੋਏ ਤੁਸੀਂ ਜੱਤ ਵਾਲੇ ਕਿਸ ਨਸਲ ਦੇ ਨੇ ਇਹ ਹੈ ਕਿ ਪਮੇਰੀਅਨ ਨੇ ਇਹ ਐਕਟਿਵ ਬਹੁਤ ਹੁੰਦੇ ਨੇ ਇਹਨੇ ਭਾਵੇਂ ਖੁੱਲੇ ਰੱਖੀ ਦੇ ਅਸੀਂ ਘਰ 'ਚ ਇਹਨਾਂ ਨੇ ਆਇਆ ਮਤਲਬ ਪੂਰੀ ਰੱਖ ਵੀ ਕਰਨੀ ਇਹਨਾਂ ਹਾਂਜੀ ਹੋਰ ਵੀ ਤਸਵੀਰਾਂ ਮੈਂ ਕੈਮਰਾਮੈਨ ਕੋਲ ਲਗਾਤਾਰ ਦਿਖਾਈਆਂ ਤੁਸੀਂ ਦੇਖਦੇ ਹੋ ਕਿ ਬਹੁਤ ਹੀ ਛੋਟਾ ਜਿਹਾ ਪਿਆਰਾ ਡੌਗਸ ਜਿਹੜਾ ਆ ਉਹ ਪਿੰਜਰੇ ਦੇ ਵਿੱਚ ਪਾਇਆ ਹੋਇਆ ਕੀ ਨਾਮ ਕੀ ਇਸ ਡੌਗ ਦਾ ਇਹ ਹੈ ਮਿਨੀਏਚਰ ਪਿੰਛਰ ਹੈ ਜੀ ਹਾਂਜੀ ਇਹ ਮਤਲਬ ਇੱਥੇ ਬਹੁਤ ਰੇਅਰ ਨੇ ਡੌਗ ਇਹ ਵਾਲੇ ਹੈ ਨਹੀਂ ਇੱਥੇ ਤੇ ਅਸੀਂ ਕਰਵਾਇਆ ਸੀ ਬਾਹਰੋਂ ਆਇਆ ਸੀ ਗਿਫਟ ਕੀਤਾ ਸੀ ਇਹਨੇ ਗੁੱਡ ਹਾਂਜੀ ਤਾਂ ਬਿਲਕੁਲ ਛੋਟਾ ਲੱਗ ਰਿਹਾ ਤੇ ਜੀ ਹਾਂਜੀ ਛੋਟਾ ਨਹੀਂ ਪਰ ਇਹ ਹੈ 8 ਸਾਲ ਦਾ ਹੋ ਗਿਆ ਹੁਣ 7-8 ਸਾਲ ਦਾ ਕੁੱਤਾ ਹੈ ਤੇ ਇਹਦੀ ਹਾਈਟ ਇੰਨੀ ਰਹਿਣੀ ਸਾਈਜ਼ ਦੇ ਐਡੇ ਹੀ ਆ ਪੂਰਾ ਮਤਲਬ ਹੋ ਗਿਆ ਡਿਵੈਲਪ ਹੋ ਗਿਆ ਮਤਲਬ ਸਾਈਜ਼ ਦਾ ਇਹਦੀ ਹਾਈਟ ਐਡੀ ਰਹਿਣੀ ਆ ਭਾਵੇਂ 7 ਸਾਲ ਦਾ ਹੋ ਗਿਆ ਹਾਂਜੀ ਐਡੀ ਨਹੀਂ ਰਹੀ ਦੀ 7 ਸਾਲ ਦੀ ਹਾਂਜੀ ਤਾਂ ਜੇ ਗੱਲ ਕਰੀਏ ਮਾਰਕੀਟ ਦੇ ਵਿੱਚ ਕਿੰਨੀ ਕੁ ਕਾਸਟ ਹੈ ਇਹ ਸਰ ਇਹ ਕਾਸਟਲੀ ਹੈ ਇਹਦੀ ਕੋਈ 50,000 60,000 ਹੈ ਇਸ ਬੱਚੇ ਦੀ ਹਾਂਜੀ ਗੱਲ ਕਰੀਏ ਕਿ ਜਿਵੇਂ ਤੁਸੀਂ ਡੌਗਸ ਰੱਖੇ ਹੋਏ ਨੇ ਕਿਸੇ ਤਰ੍ਹਾਂ ਦਾ ਨਾਲ ਬਿਜ਼ਨਸ ਵੀ ਕਰਦੇ ਹੋ ਕਿ ਓਨਲੀ ਸਾਰੇ ਸ਼ੌਂਕ ਤੌਰ ਤੇ ਸ਼ੌਂਕ ਤੋਂ ਸ਼ੁਰੂ ਤੋਂ ਕੋਈ ਬਿਜ਼ਨਸ ਨਹੀਂ ਕੀਤਾ ਬਸ ਇਹ ਸ਼ੌਂਕ ਨਹੀਂ ਰੱਖੇ ਹੋਏ ਸਾਰੇ ਠੀਕ ਹੈ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਡੌਗਸ ਜਿਹੜਾ ਹੈ ਕੱਢ ਕੇ ਸਾਨੂੰ ਜ਼ਰੂਰ ਦਿਖਾਓ ਸੋ ਦੋਸਤੋ ਇਹ ਸਨ ਕਿਸਾਨ ਅਮਨਵੀਰ ਸਿੰਘ ਅਤੇ ਉਹਨਾਂ ਦੇ ਪੁੱਤਰ ਜਿਨ੍ਹਾਂ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਬਹੁਤ ਸਾਰੇ ਜਾਨਵਰ ਪੰਛੀ ਰੱਖ ਕੇ ਉਹਨਾਂ ਦੀ ਦੇਖਭਾਲ ਕੀਤੀ ਜਾ ਰਹੀ ਆ ਤੁਸੀਂ ਦੇਖਿਆ ਕਿ ਸ਼ੌਂਕ ਤਰ੍ਹਾਂ ਤਰ੍ਹਾਂ ਦੇ ਹੁੰਦੇ ਨੇ ਪਰ ਉਹਨਾਂ ਵੱਲੋਂ ਇੱਕ ਸੇਵਾ ਕਰਨ ਦਾ ਜਿਹੜਾ ਪੰਛੀਆਂ ਦੀ ਜਾਨਵਰਾਂ ਦੀ ਸੇਵਾ ਕਰਨ ਦਾ ਇੱਕ ਵੱਖਰਾ ਸ਼ੌਂਕ ਜਿਹੜਾ ਆ ਉਹ ਜਾਗਰੂਕ ਹੋਇਆ ਆ ਉਹ ਕਿਸੇ ਹੋਰ ਸਟੋਰੀ ਦੇ ਨਾਲ ਜਲਦੀ ਹੀ ਤੁਹਾਡੇ ਰੂਬਰੂ ਹੋਵਾਂਗੇ ਤਦ ਤੱਕ ਲਈ ਮੈਨੂੰ ਅਤੇ ਮੇਰਾ ਕੈਮਰਾਮੈਨ ਨੂੰ ਦਿਓ ਇਜਾਜ਼ਤ ਧੰਨਵਾਦ